ਹਸਪਤਾਲ ਵਿੱਚ ਜੋ ਟਰਾਮਾ ਸੈਂਟਰ ਦਾ ਅੱਜ ਉਦਘਾਟਨ ਕੀਤਾ ਗਿਆ ਹੈ ਉਸ ਵਿੱਚ 5 ICU ਬੈਡਸ ਜਿਸ ਵਿੱਚੋਂ ਕਿ 2 ਵੈਂਟੀਲੇਟਰ ਇਕਵਿਪਡ ਬੈਡਸ ਹਨ ਤੇ ਜਿਨ੍ਹਾਂ ਦੀ ਕੇਅਰ ਕਰਨ ਲਈ ਸਾਡੇ ਕੋਲ MD ਅਨਸਥੀਜ਼ੀਆ ਇੰਟੈਂਸਿਵ ਕੇਅਰ ਕਰਨ ਲਈ ਸਾਡੇ ਕੋਲ 24 ਆ ਡਾਕਟਰ ਮੌਜੂਦ ਰਹਿਣਗੇ ਤੇ ਦੁਰਘਟਨਾਵਾਂ ਵਿੱਚ ਸ਼ਿਕਾਰ ਲੋਕਾਂ ਦੇ ਲਈ ਹੱਡੀਆਂ ਦੇ ਡਾਕਟਰ ਹੱਡੀਆਂ ਦੇ ਮਾਹਿਰ ਡਾਕਟਰ ਹਰ ਤਰ੍ਹਾਂ ਦੇ ਆਪਰੇਸ਼ਨ ਕਰਨ ਦੇ ਮਾਹਿਰ ਹਨ ਜੀ ਅਸੀਂ ਐਮਰਜੈਂਸੀ ਸੁਵਿਧਾ ਵੀ ਨਾਲ ਹੈ ਜੇ ਕਿ ਸਾਨੂੰ ਕਿਤੇ ਫੋਨ ਆਉਂਦਾ ਹੈ ਜਾਂ ਕੁਝ ਵੀ ਕਿਤੇ ਐਕਸੀਡੈਂਟ ਹੋਇਆ ਹੈ ਸਾਡੀ ਉਸੇ ਵੇਲੇ ਐਮਰਜੈਂਸੀ ਸਾਨੂੰ ਫੋਨ ਕੀਤਾ ਜਾਂ ਸਾਡੇ ਸੂ ਲੈਂਬਰ ਜਾ ਕੇ ਪੇਸ਼ੈਂਟ ਲੈ ਸਾਡੇ ਦੋ ਸਾਡੇ ਸਕੀਮਾਂ ਦੇ ਵਿੱਚ ਸਾਡਾ ਹਸਪੀਟਲ ਹੈ ਇੱਕ ਤਾਂ ਹੈ RSVY ਸਕੀਮ ਅਤੇ ਇੱਕ ਹੈ ਭਗਤ ਪੂਰਨ ਸਿੰਘ ਸਕੀਮ ਇਹਨਾਂ ਦੋਹਾਂ ਜਿਹੜੇ ਕਾਰਡ ਜਿਹੜੇ ਧਾਰਕ ਹੈਗੇ ਨੇ ਉਹ ਇੱਥੇ ਆਪਰੇਸ਼ਨ ਕਰਾ ਸਕਦੇ ਕੋਈ ਵੀ ਦੁਰਘਟਨਾਵਾਂ ਨਾਲ ਜਿੱਠਣ ਲਈ ਕੋਈ ਵੀ ਲੋੜੀਂਦਾ ਟਰਾਮਾ ਸੈਂਟਰ ਨਹੀਂ ਸੀ ਲੋਕਾਂ ਇਸ ਕਾਰਨ ਕਈ ਅਮੁੱਲੀਆਂ ਜਾਨਾਂ ਬੇਵਕਤੀ ਜਾਇਆ ਜਾਂਦੀਆਂ ਸਨ ਇਸ ਲੋੜ ਨੂੰ ਮੁੱਖ ਰੱਖਦੇ ਹੋਏ ਇਸ ਏਰੀਏ ਦੇ ਵਿੱਚ ਨਵਨੂਰ ਹਸਪਤਾਲ ਵੱਲੋਂ ਟਰਾਮਾ ਸੈਂਟਰ ਅਤੇ ICU ਦੀ ਸਹੂਲਤ ਸ਼ੁਰੂ ਕੀਤੀ ਗਈ ਹੈ ਜਿਸ ਦੇ ਵਿੱਚ ਹੱਡੀਆਂ ਦੀ ਟੁੱਟ ਭੱਜ ਠੀਕ ਕਰਨ ਹੋਰ ਮੁੱਖ ਆਪਰੇਸ਼ਨ ਕਰਨ ਲਈ ਵੱਖ ਵੱਖ ਡਾਕਟਰ ਹਾਜ਼ਰ ਰਹਿਣਗੇ ਅਤੇ ਗੋਡਿਆਂ ਦੀ ਨਵੀਂ ਟੈਕਨੀਕ ਨਾਲ ਗੋਡੇ ਬਦਲਣ ਦੀ ਚੂਲੇ ਬਦਲਣ ਦੀ ਔਰ ਹੱਡੀਆਂ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਕਰਨ ਲਈ ਡਾਕਟਰ ਸਾਹਿਬਾਨ ਔਰ ICU ਵਿੱਚ ਦਾਖਲ ਮਰੀਜ਼ਾਂ ਦੀ ਦੇਖਭਾਲ ਲਈ ਸੁਚੱਜੀ ਦੇਖਭਾਲ ਲਈ ਡਾਕਟਰ ਸਾਹਿਬਾਨ 24 ਘੰਟੇ ਹਾਜ਼ਰ ਹੈ ਚੂਲੇ ਬਦਲਣ ਜੋ ਕਿ ਹੁਣ ਜੋ ਆਧੁਨਿਕ ਤਕਨੀਕ ਚੱਲ ਰਹੀ ਹੈ ਉਸ ਨਾਲ ਬਦਲੇ ਜਾਣਗੇ ਉਸ ਦੇ ਨਾਲ ਨਾਲ ਅਸੀਂ ਸਪਾਈਨ ਦੇ ਹਰ ਤਰ੍ਹਾਂ ਦੇ ਓਪਰੇਸ਼ਨ ਬੱਚਿਆਂ ਦੇ ਪੈਰਾਂ ਦੇ ਜਮਾਂਦਰੂ ਬੱਚੇ ਜਿਹੜੇ ਮੈਂਟਲੀ ਰਿਟਾਰਡਡ ਹੁੰਦੇ ਉਹਨਾਂ ਦੇ ਵੀ ਓਪਰੇਸ਼ਨ ਕੀਤੇ ਜਾਂਦੇ ਹਨ ਅਤੇ ਐਕਸੀਡੈਂਟ ਦੇ ਵਿੱਚ ਜਿਹੜੀ ਹੱਡੀਆਂ ਦੀਆਂ ਲੱਤਾਂ ਦੀਆਂ ਉਹਨਾਂ ਸਾਰਿਆਂ ਦਾ ਓਪਰੇਸ਼ਨ ਕੀਤਾ ਜਾਂਦਾ ਹੈ ਅਤੇ ਨਾਲ ਅਸੀਂ ਜਿਹੜੇ ਕੈਂਸਰ ਦੇ ਹੁੰਦੇ ਨੇ ਹੱਡੀਆਂ ਦੇ ਕੈਂਸਰ ਦੇ ਮਰੀਜ਼ ਉਹਨਾਂ ਦਾ ਵੀ ਅਸੀਂ ਇਲਾਜ ਕਰਾਂਗੇ ਅਤੇ ਉਹਦੇ ਨਾਲ ਨਾਲ ਅਸੀਂ ਜਿਹੜੇ ਸਪੋਰਟਸ ਇੰਜਰੀਜ਼ ਹੁੰਦੀਆਂ ਨੇ ਜਿੱਦਾਂ ਕਿ ਗੋਡੇ ਦੀਆਂ ਜਿੱਦਾਂ ਲਿਗਾਮੈਂਟ ਟੁੱਟ ਜਾਣੀਆਂ ਜਾਂ ਮੋਢੇ ਜਿਹਨਾਂ ਮੋਢੇ ਉਤਰਦੇ ਨੇ ਵਾਰ ਵਾਰ ਉਹਨਾਂ ਦਾ ਓਪਰੇਸ਼ਨ ਇਹ ਸਾਰੀਆਂ ਫੈਸਿਲਿਟੀਆਂ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ ਜੋ ਕਿ ਹਰ ਤਰ੍ਹਾਂ ਦੀ ਆਧੁਨਿਕ ਤਕਨੀਕ ਨਾਲ ਪ੍ਰੋਵਾਈਡ ਕਰਾਂਗੇ